माशाल्लाह जी। ते माशाल्लाह जी पराठा मेरा भी तैयार हो गया है। हम चार दो आलियां इटा कढ़नियां पैनियां ने फिर निकलेगा फट्टा। नहीं तगे ने गए अमरूद फ्रेश फ्रेश लई फिरदे सीगे। मैं कहना को ले लिया आधा किलो तकरीबन 60 रुपए दा आधा किलो 120 रुपए किलो। बिस्मिल्लाहिर्रहमानिर्रहीम अस्सलामुअलैकुम जी। हाल चाल ने सारे देखने वाले तमाम भैन भाइयों ने, मैं उम्मीद करना कि मेरे तमाम भैन भाई बिल्कुल ठीक ठाक हो सन। अल्हम्दुलिल्लाह जी मैं बिल्कुल ठीक ठाक हाँ गया। चलो सुबह सुबह फजर की नमाज पढ़ के उस तो बाद अपनी शॉप जी ओपन कर ली अल्लाह ने याद करके। तो माशाल्लाह सूरज चेक करो कितना खूबसूरत लग रहा है। अज इतनी ज़्यादा धुंध नहीं हैगी लेकिन सर्दी बहुत ज़्यादा हैगी। ये धुंध तो नहीं डिपेंड करता कि सर्दी हैगी, लेकिन अगर धुंध ना हो तो समझो कि सर्दी ज़्यादा हैगी सर्दियों के दिनों के, क्योंकि रात में फिर कक्कर पैंता धुंध नहीं आती। सामने देखो ना चल के तुम दिखाना आ गया, उत्तर पत्ते जड़े ने आकड़े पे ने गए उत्ते ना बर्फ़ जी जमनी पी आती है जी। तो अम्मी जान ने सुबह सुबह माशाला झाड़ू वगैरह दिता अज उन्हें चोन ना तबीयत बेहतर हैगी। पाँव जोड़ा है उनका जख्म जो है माशाला चोन बेहतर हो गया है। उन्हों काम का अंदर लगी हुई सी नाश्ता बनाओ ना जायशा उठन पहले पहले नाश्ता मिल जाएगा। आ देखो आहिस्ता आहिस्ता हूँ खुर जाएगा, बहुत ज़्यादा ठंडा होना। मैं तो नहीं हाथ लाना चाहता, कि मैं हाथ लागदा दिखा दिता सी लेकिन ना पहले हाथ बहुत ज़्यादा ठरे खोतन दिल ही नहीं कर रहे लावन। तो चलने चल के दंद खाने तो अम्मी जानी नाश्ता बनाव लगी हुए माशाल्लाह झाड़ू वगैरह दे के पूरे घर की अगू साफ सफाई हुई भी हैगी। तो उधरों जी रात को मेरी ड्यूटी इतने आँदी है, क्योंकि मैं इतने सोना हूँ दुकान का ख्याल करना होंगे है। जो बैक साइड वाल दरवाजा नहीं लगे इंशाल्लाह ताला ये भी आंदा जाना लाजमी लगाने आगे। तो उधरों अम्मी जान जड़िया ने गियाँ वह भी माशाल्लाह नाश्ता बनाव लगे अगर तुम दस रहे हस गया रात में चाचू इजाज और अम्मी जान वाले साग लैके आए थे तो उन्होंने तड़का लाव लगे ने चाय नाल पके भी। हाँ मकई दी रोटी होनी बड़ा ही मजा आंदा साग पकाया ना उदो ना मकई दा चक्की तू बनावांगे मकई दी रोटी भी। बाकी माशाल्लाह साग नूं तड़का ला लिया है उदो कोल अम्मी जान मज़ेदार पराठे बनाउन लग गई ने गिया। दो पराठे पहले बनाने अम्मी जान ने अबू जान नूं देते ने गए वी आई पी अबू जान मज़ेदार बन गया है। तो साग ना पहली बारी अम्मी जान ने मेरे टमाटर पाए ने गए साग दे। तो माशाल्लाह जी पराठा मेरा भी तैयार हो गया है। हम चल के फिर उत्थे दुकान च बह के नाश्ता करना आ गया, क्योंकि दुकान ते अगे सनैन बैठा है। तो इतने बह के जी नाश्ता कर लें उदो स्कूल का भी टाइम होता बच्चे चीज़ वगैरह लैनी होंगी है जो भी गा के टोरी रखांगे। स्कूल के बच्चे टाइम जहाँ गुजर गया है हूँ फिर थोड़ा जहाँ मैं वेल होया मैं दादी दादा जान ही आए बैठे नहीं गए उदो दादे ने कुछ गल्लां शेयर करनियां सीगियां दादी दादा जान और चलो गल्लां लग्गियां नहीं कि इन्हां ने बहुत ज़्यादा खुशी होंदी जो दादी दादा जान साढ़े लिया कल ही माशाल्लाह आया अज फिर आए बैठे नहीं गए। तो उधरों आयशा जी है कि बर्तन वगैरह धोवन लगी हुई है छत चलना छत चल के तुम दसना मैं सोचा की होया है हालांकि मैं शेयर नहीं करना चाहता हस गया लेकिन फिर मैं आज सोचा चलो दादे ने शेयर कर देना आ गया क्योंकि अपने दिल की जो ख्वाहिश हैगी दादे ने शेयर करना मैं यकीन बहुत अच्छा लगता है। कुछ दिन पहले तानू मैं अपने बुला के दसिया भी आ गया कि इंशाल्लाह ताला आने करीब ही ना जिमें गुजाइश बनती हैगी पहले वो दीवारा जड़िया ना वो बनाने आगे वो बना के ना कंप्लीट करके उस तो बाद की काम होना है कि अगू ने इन ये फ्रंट साइड इन वार्ड बनावेंगे वार्ड बना के इंशाल्लाह ताला फिर इतने मेरा पिछे दिल है कि पिंजरे बना के ना इन्ने इन्ने तो उन्हें जिस तरह हो गई मुर्गियाँ वगैरह जड़ी चीज़ा मैं पसंद नहीं गिया वो रखने का मेरा दिल है।
ਤੇ ਪਹਿਲੇ ਤਾਂ ਮੈਂ ਸਮਝ ਲਿਆ ਆਪਣਾ ਇਹ ਹੈਗਾ ਖੁਆਇਸ਼ ਇੱਕ ਰੱਖੀ ਫਿਰਦਾ ਸੀਗਾ ਕਿ ਇਨਸ਼ਾਅੱਲਾ ਤਾਲਾ ਉਹਦੇ ਸ਼ੇਅਰ ਕਰਾਂਗੇ ਜਦੋਂ ਬਣਾਵਣ ਜੋਗੀ ਗੁੰਜਾਇਸ਼ ਹੋਈ। ਲੇਕਿਨ ਅੱਜ ਫਿਰ ਮੈਂ ਦਾਦਾ ਜਾਂ ਦੇ ਵਿਲਾ ਕੇ ਸ਼ੇਅਰ ਕਰਦਾ, ਮੈਂ ਕਿਹਾ ਚਲੋ ਆਪਣੇ ਵਿਲਾ ਕੇ ਸ਼ੇਅਰ ਕਰੀਏ ਆਪਣੇ ਭੈਣਾਂ ਭਾਈਆਂ ਨੂੰ ਦੱਸ ਦੇਈਏ ਕਿ ਇਨਸ਼ਾਅੱਲਾ ਤਾਲਾ ਅਨ ਕਰੀਬ ਹੀ ਨਾ ਇੱਥੇ ਜਿਵੇਂ ਘਰ ਦੇ ਬਾਕੀ ਕੰਮ ਵਗੈਰਾ ਖਤਮ ਹੁੰਦੇ ਨੇ ਫਿਰ ਕੋਈ ਨਾ ਕੋਈ ਚੀਜ਼ ਰੱਖਾਂਗੇ। ਇੱਕ ਤਾਂ ਮੁਰਗੀਆਂ ਦਾ ਫਾਇਦਾ ਹੋਵੇਗਾ ਕਿ ਘਰ ਦੇ ਵਿੱਚ ਜਿਹੜਾ ਨਾ ਵੇਚਣ ਵਾਸਤੇ ਵੀ ਅੰਡੇ ਉਹਨਾਂ ਦੇ ਹੀ ਹੋਏ ਕਰਨਗੇ, ਉਸ ਤੋਂ ਹਟ ਕੇ ਬੱਚੇ ਉਹ ਕੱਢਣਗੀਆਂ ਵੱਧੀਆਂ ਰਹਿਣਗੀਆਂ। ਆਹਿਸਤਾ ਆਹਿਸਤਾ ਜਿਹੜਾ ਉਹਨਾਂ ਦੇ ਬੜੇ ਯਕੀਨਨ ਫਾਇਦੇ ਹੁੰਦੇ ਨੇ ਮੁਰਗੀਆਂ ਵਗੈਰਾ ਦੇ, ਉਹ ਡੇਲੀ ਮਜ਼ੇਦਾਰ ਮਜ਼ੇਦਾਰ ਵਿਲਾਗ ਵੀ ਬਣੇ ਕਰਨਗੇ ਉਸ ਤੋਂ ਹਟ ਕੇ ਵੀ। ਅਤੇ ਮਾਸ਼ਾਅੱਲਾ ਛੱਤ ਤੋਂ ਦੇਖੋ ਕਿੰਨਾ ਖੂਬਸੂਰਤ। ਇੱਕ ਤਾਂ ਯਕੀਨਨ ਨਾ ਤੁਹਾਨੂੰ ਅਸੀਂ ਦੱਸੀ ਜਦੋਂ ਜ਼ਿਆਦਾ ਟੈਨਸ਼ਨ ਅਸੀਂ ਸੋਚਿਆ ਸੀਗਾ ਕਿ ਘਰ ਜੇ ਇਹਨਾਂ ਨੂੰ ਵੇਚ ਦੇਈਏ, ਲੇਕਿਨ ਇੱਕ ਤਾਂ ਇਹਦੀ ਪ੍ਰੋਬਲਮ ਹੈ ਹਾਲੇ ਤੱਕ ਸਾਡੇ ਨਾਮ ਨਹੀਂ ਲੱਗੇ ਹੋਏ। ਉਸ ਤੋਂ ਹਟ ਕੇ ਵੀ ਨਾ ਮਾਸ਼ਾਅੱਲਾ ਸਾਡਾ ਜਿਹਾ ਪਿੰਡ ਹੈਗਾ ਬਹੁਤ ਖੂਬਸੂਰਤ ਅਤੇ ਅੱਛੇ ਲੋਕ ਰਹਿੰਦੇ ਨੇਗੇ, ਕੋਈ ਕੋਈ ਵਿੱਚ ਨੇਗੇ ਘਰ ਜਿਹੜੇ ਔਰ ਆਪਣਾ ਨੇਗੇ, ਸਾਨੂੰ ਯਕੀਨ ਕਰਕੇ ਵਿਲਾਗ ਬਣਾਉਣ ਤੋਂ ਵੀ ਗੱਲਾਂ ਕਰਦੇ ਨੇਗੇ। ਲੇਕਿਨ ਜਿਵੇਂ ਹੋ ਗਿਆ ਸਾਡੇ ਪੜੋਸੀ ਯਕੀਨਨ ਬਹੁਤ ਜ਼ਿਆਦਾ ਅੱਛੇ ਨੇ, ਐਦਲੇ ਵੀ ਅਤੇ ਐਦਲੇ ਵੀ, ਕਿ ਇਹਨਾਂ ਨੂੰ ਇਹ ਕੋਈ ਨਹੀਂ ਇਤਰਾਜ਼ ਹੁੰਦਾ ਸੀ ਕੈਮਰਾ ਵਗੈਰਾ ਕਿਉਂ ਲਾਇਆ। ਐਦਲਾਂ ਨੂੰ ਥੋੜ੍ਹਾ ਇਤਰਾਜ਼ ਸੀਗਾ, ਲੇਕਿਨ ਇਸ ਵਜ੍ਹਾ ਤੋਂ ਅਸੀਂ ਨਾ ਇਸ ਸਾਈਡ ਦੀਵਾਰ ਦੀ ਜ਼ਿਆਦਾ ਪਹਿਲੇ ਉੱਚੀ ਕਰ ਲਈ ਹੈਗੀ ਕਿ ਇਹਨਾਂ ਦੇ ਕੈਮਰਾ ਨਾ ਲੱਗੇ। ਬਾਕੀ ਕਿਸੇ ਨੇ ਕੋਈ ਕਦੀ ਇਤਰਾਜ਼ ਨਹੀਂ ਕੀਤਾ ਕਿ ਤੁਸੀਂ ਕੈਮਰਾ ਇੱਧਰ ਕਿਉਂ ਲਾਇਆ ਹੋਇਆ ਹੈਗਾ। ਅਤੇ ਕੋਈ ਨਹੀਂ ਇਨਸ਼ਾਅੱਲਾ ਤਾਲਾ ਇਹ ਜਿਹੜੀ ਚੀਜ਼ਾਂ ਨੇਗੀਆਂ ਹਾਲੇ ਤੱਕ ਤਾਂ ਬੜਾ ਕੋਈ ਸੋਚਿਆ ਹੋਇਆ ਆਪਣੀ ਲਾਈਫ ਵਿੱਚ ਕਰਨ ਦਾ, ਲੇਕਿਨ ਮੇਰੀ ਇਹ ਖੁਆਇਸ਼ ਅੱਜ ਦਿਲ ਸੀਗੀ ਕਿ ਮੈਂ ਆਪਣੇ ਭੈਣ ਭਾਈ ਨੂੰ ਚਲੋ ਸ਼ੇਅਰ ਕਰ ਹੀ ਦਿੰਦਾ ਹਾਂ ਕਿ ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦਾ। ਇਨਸ਼ਾਅੱਲਾ ਤਾਲਾ ਅਨ ਕਰੀਬ ਹੀ ਕਰਾਂਗੇ ਇਹ ਵੀ ਨਾ ਕਿ ਚਲੋ ਦੋ ਤਿੰਨ ਚੀਜ਼ਾਂ ਜਿਹੜੀਆਂ ਰੱਖ ਲਈਆਂ, ਜਿਸ ਤਰ੍ਹਾਂ ਕਿ ਇਹ ਨਹੀਂ ਕਿ ਮੈਂ ਪਰਿੰਦਿਆਂ ਨੂੰ ਜਿਹੜਾ ਹੈਗਾ ਕੈਦ ਕਰਨਾ ਚਾਹੁੰਦਾ ਹਾਂ, ਆਜ਼ਾਦ ਰੱਖਾਂਗੇ। ਕੋਈ ਪਰਿੰਦਾ ਉਹ ਨਹੀਂ ਰੱਖਣਾ ਜਿਹੜਾ ਕੈਦ ਹੋਵੇ, ਆਪਾਂ ਆਜ਼ਾਦ ਹੀ ਕਰਾਂਗੇ ਇਨਸ਼ਾਅੱਲਾ ਤਾਲਾ। ਕੋਈ ਚੀਜ਼ ਜਿਹੜੀ ਕੈਦ ਨਹੀਂ ਕਰਨੀ, ਇੱਥੇ ਛੱਤ ਉੱਤੇ ਖੁੱਲ੍ਹਾ ਮਾਹੌਲ ਹੋਵੇਗਾ, ਪਰਿੰਦੇ ਜਿਹੜੇ ਨੇਗੇ ਉੱਤੇ ਮਜ਼ੇ ਨਾਲ ਬੈਠੇ ਕਰਨਗੇ, ਉਹਨਾਂ ਨੂੰ ਦਾਣੇ ਵਗੈਰਾ ਪਾਏ ਕਰਾਂਗੇ। ਉੱਥੋਂ ਜਿਹੜੇ ਇਹ ਪਰਿੰਦੇ ਜਿਵੇਂ ਕਾਂ ਵਗੈਰਾ ਸਾਹਮਣੇ ਬੈਠਾ ਹੈ ਨਾ, ਇਹਨਾਂ ਨੂੰ ਹੀ ਦਾਣੇ ਚੁੱਗਣ ਵਾਸਤੇ ਲੱਭੇ ਕਰਨਗੇ। ਕੁਛ ਇਸ ਤਰ੍ਹਾਂ ਦਾ ਕਰਨਾ ਚਾਹੁੰਦਾ ਇਨਸ਼ਾਅੱਲਾ ਤਾਲਾ। ਉੱਤੇ ਹੁਣ ਘਰ ਦੇ ਛੱਤ ਕਿੱਡੀ ਵੱਡੀ ਹੈ ਜੀ, ਉਹ ਵਾਲੀ ਵੀ ਇਹ ਵਾਲੀ ਛੱਤ ਵੀ ਹੈਗੀ, ਅਤੇ ਇਹਦੇ ਉੱਤੇ ਮਾਸ਼ਾਅੱਲਾ ਕਾਫੀ ਜਗ੍ਹਾ ਹੈਗੀ ਮੇਰੇ ਕੋਲ, ਐਵੇਂ ਤਾਂ ਹੁਣ ਵਿਹਲੀ ਪਈ ਹੈਗੀ। ਚਲੋ ਇਸ ਤਰ੍ਹਾਂ ਪਰਿੰਦੇ ਵਗੈਰਾ ਰੱਖਾਂਗੇ, ਕੋਈ ਕਰਦੇ ਹੋਣਗੇ, ਕੋਈ ਜਿਹੜੇ ਨੇ ਉੱਥੋਂ ਜਿਹੜੇ ਜੰਗਲੀ ਆਉਂਦੇ ਨੇ ਗੇ, ਇਹ ਵੀ ਆ ਕੇ ਨਾਲ ਜਿਹੜਾ ਨਾ ਦਾਣੇ ਵਗੈਰਾ ਚੁਗ ਲੈ ਕਰਨਗੇ। ਥੱਲੇ ਜੀ ਮੈਂ ਆ ਗਿਆ ਆ ਗਿਆ, ਉਹ ਦਾਦੀ ਦਾਦਾ ਜਾਨ ਜਿਹੜੇ ਨੇਗੇ ਉਹ ਵੀ ਚਲੇ ਗਏ ਨੇਗੇ, ਅਤੇ ਚਾਚੂ ਮਿਸਤਰੀ ਜਿਹੜਾ ਹੈਗਾ ਉਹ ਵੀ ਆ ਗਿਆ ਹੈਗਾ, ਕਿਉਂਕਿ ਇਹਨਾਂ ਨੇ ਅਸੀਂ ਕੰਮ ਤੋਂ ਮਨਾ ਨਹੀਂ ਕੀਤਾ ਹੈਗਾ, ਇਹਨਾਂ ਨੇ ਖੁਦ ਵੀ ਜੋ ਕੋਈ ਛੁੱਟੀਆਂ ਕੀਤੀਆਂ ਨੇਗੀਆਂ। ਮੈਂ ਸੋਚਿਆ ਕਿਧਰੇ ਹੋਰ ਦੇ ਕੰਮ 'ਤੇ ਲੱਗੇ ਹੋਣਗੇ, ਲੇਕਿਨ ਇਹਨਾਂ ਵਿਚਾਰਿਆਂ ਨੂੰ ਉਹਨਾਂ ਦਿਲ ਦਾ ਮਸਲਾ ਹੈਗਾ ਥੋੜ੍ਹਾ ਜਿਹਾ, ਅਤੇ ਕਹਿ ਰਹੇ ਨੇਗੇ ਉਸ ਵਜ੍ਹਾ ਥੋੜ੍ਹਾ ਮੈਂ ਕਮਜ਼ੋਰ ਹੋ ਗਿਆ ਸੀ, ਜਿਸ ਵਜ੍ਹਾ ਤੋਂ ਮੈਂ ਨਹੀਂ ਕੰਮ 'ਤੇ ਆ ਸਕਿਆ ਹੈਗਾ। ਅਤੇ ਅੱਜ ਆਏ ਨੇਗੇ ਪੁੱਛਣ ਕਿ ਕੰਮ ਕੋਈ ਕਰਨਾ ਹੈ ਜਾਂ ਨਹੀਂ ਕਰਨਾ, ਕਿਉਂਕਿ ਇਹਨਾਂ ਹਥਿਆਰ ਵਗੈਰਾ ਇੱਥੇ ਪਏ ਸੀਗੇ। ਅਤੇ ਅਬੂ ਜਾਨ ਨੇ ਕਿਹਾ ਹੈਗਾ ਚਲੋ ਜਾਂ ਸੀਮੈਂਟ ਵਗੈਰਾ ਪਿਆ ਹੈਗਾ, ਇਹਦੇ ਨਾਲ ਪਲਸਤਰ ਇਹਨਾਂ ਕੋਲ ਕਰਵਾਵਾਂਗੇ ਇਨਸ਼ਾਅੱਲਾ ਤਾਲਾ। ਇਹਨਾਂ ਨੂੰ ਕਿਹਾ ਸੀ ਕਿ ਹੁਣੇ ਕਰ ਦਿਓ, ਲੇਕਿਨ ਕਹਿ ਰਹੇ ਨੇਗੇ ਹੁਣ ਮੈਂ ਸੁਬਾਹ ਹੀ ਆ ਕੇ ਕਰਾਂਗਾ। ਅਤੇ ਜਿਹੜਾ ਫੱਟਾ ਇੱਥੇ ਵਿੱਚ ਖੜਾ ਹੈਗਾ ਅੰਕਲ ਉਹ ਕੱਢਣ ਲੱਗੇ ਨੇ ਆਪਣੇ ਜੁਗਾੜ ਨਾਲ, ਮੇਰੇ ਕੋਲ ਤਾਂ ਨਿਕਲਣਾ ਨਹੀਂ ਆ ਗਿਆ, ਨਹੀਂ ਤਾਂ ਮੈਂ ਹੀ ਕੱਢਣ ਲੱਗਿਆ ਸੀ ਇੱਕ ਦਿਨ ਤਾਂ ਫਸ ਗਿਆ। ਸਾਰੇ ਲੈਂਟਰ ਦਾ ਉੱਤੇ ਹੁੰਦੇ ਬਸ ਸਾਰੇ ਦੋ ਇਹ ਵਾਲੀਆਂ ਇੱਟਾਂ ਕੱਢਣੀਆਂ ਪੈਣੀਆਂ ਨੇ, ਫਿਰ ਨਿਕਲੇਗਾ ਫੱਟਾ, ਨਹੀਂ ਤਾਂ ਉਹੀ ਟੁੱਟ ਜਾਣਾ ਸੀਗਾ। ਤਾਂ ਅੰਕਲ ਉਹਦੇ ਵਿੱਚੋਂ ਨੇ ਕੱਢ ਰਹੇ ਨੇਗੇ ਕਿ ਜਿਵੇਂ ਹੀ ਹੈਗਾ ਚਲੋ ਕਿਵੇਂ ਨਿਕਲ ਜਾਵੇ ਫੱਟਾ, ਉਸ ਤੋਂ ਬਾਅਦ ਫਿਰ ਲਾ ਲਵਾਂਗੇ। ਲਓ ਜੀ ਫੱਟਾ ਹੀ ਨਿਕਲ ਗਿਆ, ਇਸ ਸਾਈਡ ਤੋਂ ਦੇਖੋ ਇਹ ਖਿੱਟ 'ਤੇ ਸਿਰਫ ਖੜਾ ਹੈਗਾ ਉੱਤੇ ਵਾਲਾ ਲੈਂਟਰ। ਲੈਂਟਰ ਤੋਂ ਇਹ ਮਜ਼ਬੂਤ ਹੁੰਦਾ ਹੈਗਾ, ਲੇਕਿਨ ਇਹ ਵੀ ਜੋ ਨਿਕਲ ਗਏ ਸਾਰੇ ਤਾਂ ਉਹਨੇ ਲੱਗ ਜਾਵਣਗੀਆਂ ਵਿੱਚ, ਅੰਕਲ ਵਧੀਆ ਫਸਾ ਦਿੰਦੇ ਨੇ ਇਹਨਾਂ ਨੂੰ। ਜਿਵੇਂ ਪਹਿਲੇ ਵਿੱਚ ਡਿਜ਼ਾਇਨ ਬਣਿਆ ਸੀ ਨਾ ਉਵੇਂ ਹੀ ਫਿੱਟ ਹੋ ਜਾਣਗੀਆਂ ਇਹਦੇ ਥੱਲੇ। ਵੈਸੇ ਹੁਣ ਪਤਾ ਚੱਲ ਰਿਹਾ ਕਿ ਇੱਥੋਂ ਕਿਤਨੀ ਕੁ ਜਗ੍ਹਾ ਖੁੱਲ੍ਹੀ ਹੈ ਅਬੂ ਜਾਨ। ਪਹਿਲੇ ਤਾਂ ਵਿੱਚ ਸੀ ਨਾ ਕੜੀ, ਉਹਦੀ ਵਜ੍ਹਾ ਨਾਲ ਕਾਫੀ ਫਰਕ ਲੱਗ ਰਿਹਾ ਹੈਗਾ। ਹਾਂ ਕਲਬ ਖੁੱਲ੍ਹਿਆ ਤਾਂ ਹੁਣ ਪਤਾ ਚੱਲ ਰਿਹਾ ਹੈ ਕਿਤਨੀ ਮਾਸ਼ਾਅੱਲਾ ਪਿਆਰੀ ਜਗ੍ਹਾ ਆਣਗੀ। ਅਤੇ ਜਿਹੜੀ ਜਗ੍ਹਾ ਜਿਹੜੀ ਇੱਟਾਂ ਕੱਢੀਆਂ ਸੀ ਅੰਕਲ ਉਹਨਾਂ ਨੂੰ ਉੱਥੇ ਲਾ ਦਿੱਤੀਆਂ, ਦੇਖੋ ਡਿਜ਼ਾਇਨ ਠੀਕ ਹੋ ਗਿਆ। ਜਾਂ ਪਲਸਤਰ ਇਹਨੂੰ ਕਰਵਾਉਣਾ, ਫਿਰ ਇਨਸ਼ਾਅੱਲਾ ਤਾਲਾ ਇਹਦੇ ਵਿੱਚ ਅੱਛੀ ਤਰ੍ਹਾਂ ਜਿਹੜਾ ਨਾ ਸੀਮੈਂਟ ਭਰਾ ਲਵਾਂਗੇ। ਜੇ ਥੱਲੇ ਰੋੜੇ ਵਗੈਰਾ ਪਏ ਨੇਗੇ ਚੱਕ ਕੇ ਬਾਹਰ ਸਿੱਟਣੇ ਆ ਗਏ, ਜਿੱਥੇ ਕੱਲ ਇੱਦਾਂ ਸਿੱਟੀਆਂ ਨੇ ਇੱਟਾਂ ਰੋੜੇ ਸਾਰੇ ਇੱਥੇ ਮਿਕਸ ਹੀ ਸਿੱਟੇ ਹੋਏ ਨੇ, ਬਾਅਦ ਕੱਢ ਲਵਾਂਗੇ ਜਦੋਂ ਫਿਰ ਲਾਵਣ ਲੱਗੇ।
ਤੇ ਇੱਥੇ ਇੱਟਾਂ ਵਗੈਰਾ ਜਿਹੜੀਆਂ ਨੇ ਉਹ ਵੀ ਚੱਕ ਲਈਆਂ ਨੇਗੀਆਂ ਤਾਂ ਉੱਧਰ ਹੁਣ ਫਿਰ ਅੰਕਲ ਸ਼ਾਇਦ ਪੀ ਰਹੇ ਨੇਗੇ ਉਸ ਤੋਂ ਬਾਅਦ ਇਹਨਾਂ ਨੂੰ ਛੱਡਿਆ ਨਾ ਜਾਂ ਚੱਲ ਕੇ ਸ਼ਹਿਰ ਅੱਗੇ ਵੀ ਪਤਾ ਨਹੀਂ ਕਹਿੰਦੇ ਨਾਲ ਆਏ ਨੇਗੇ ਤੇ ਚਲੋ ਠੀਕ ਹੈ ਸੁਬਾਹ ਅੰਕਲ ਹੋਰੀ ਫਿਰ ਆਉਣਗੇ ਨਾ ਤੇ ਪਲਸਤਰ ਵੇਖਣੇ ਆ ਕਿੰਨਾ ਕੁ ਹੁੰਦਾ ਜਾਂ ਸੀਮੈਂਟ ਪਿਆ ਉਹਦੇ ਨਾਲ ਕਿਉਂਕਿ ਹੁਣ ਨਵਾਂ ਸੀਮੈਂਟ ਅਸੀਂ ਉਧਾਰ ਵਗੈਰਾ ਹੀ ਲੈ ਸਕਦੇ ਹਾਂ ਕਿਉਂਕਿ ਅੰਕਲ ਦੀ ਅੱਜ ਵਾਇਸ ਆਈ ਹੋਈ ਸੀ ਕਹਿ ਰਹੇ ਸੀ ਅਸਾਂ ਨਗਰੇ ਪੈਸੇ ਯਾਰ ਕਿਵੇਂ ਕਰ ਕੋਸ਼ਿਸ਼ ਕਿ ਅਸੀਂ ਸੀਮੈਂਟ ਲੈਣਾ ਉਹਨਾਂ ਕੋਈ ਸੀਮੈਂਟ ਖਤਮ ਹੋਇਆ ਪਿਆ ਹੈਗਾ ਹੁਣ ਉਹਨਾਂ ਦੇ ਪੈਸਿਆਂ ਦੇ ਕੋਈ ਨਾ ਕੋਈ ਕਰਨੇ ਆਵਾਂਗੇ ਕੋਈ ਨਹੀਂ ਅੱਲਾ ਪਾਕ ਕੋਈ ਨਾ ਕੋਈ ਵਸੀਲਾ ਬਣਾਵੇਗਾ ਉਸਦੀ ਦੁਆ ਕਰਨੀ ਹੈਗੀ ਅਤੇ ਚਲੋ ਠੀਕ ਹੈ ਅੰਕਲ ਉਹਨਾਂ ਨੂੰ ਫਿਰ ਚੱਲ ਕੇ ਛੱਡ ਦਿੰਦੇ ਫੱਟੇ ਜਿਹੜੇ ਨੇਗੇ ਇਹ ਸੁਬਾਹ ਜਾ ਕੇ ਫਿਰ ਦਿਆਵਾਂਗੇ ਹੁਣ ਅੰਕਲ ਉਹਨਾਂ ਕੋਲ ਤਾਂ ਨਹੀਂ ਜਾਣੇ ਜਦੋਂ ਭਾਈ ਫੈਸਲ ਆਵੇਗਾ ਨਾ ਉਹ ਫੜ ਕੇ ਵਿੱਚ ਲੈ ਜਾਵੇਗਾ ਮੋਟਰਸਾਈਕਲ ਦੇ ਇਹਦਾ ਕਿਰਾਇਆ ਹੀ ਕਾਫੀ ਹੋ ਗਿਆ ਆਉਣਾ ਹੈਗਾ ਚੱਲਿਆ ਜੀ ਹੁਣ ਫਿਰ ਚੱਲ ਕੇ ਅੰਕਲ ਉਹਨਾਂ ਨੂੰ ਛੱਡਿਆ ਨਾ ਆ ਗਿਆ ਸ਼ਹਿਰ ਅਤੇ ਉਸ ਤੋਂ ਬਾਅਦ ਆ ਕੇ ਵੇਖਣੇ ਆਗੇ ਕੰਮ ਤਾਂ ਕਾਫੀ ਕਰਨੇ ਨੇਗੇ ਅੱਜ ਇਹ ਵੀ ਪਿਆ ਹੈਗਾ ਕੰਮ ਕਰਨ ਵਾਲਾ ਉਹ ਲੱਕੜਾਂ ਵਗੈਰਾ ਟੁਕਣੀਆਂ ਲੈ ਕੇ ਆ ਕੇ ਵੇਖਣਾ ਨਾ ਜਿਹੜਾ ਵੀ ਕੋਈ ਕਰਨ ਵਾਲਾ ਹੈਗਾ ਕਰ ਲੈਂਦੇ ਹਾਂ ਅੰਕਲ ਮਿਸਤਰੀ ਨੇ ਇੱਥੇ ਛੱਡਤਾ ਕਹਿੰਦੇ ਚੌਕ ਹੈ ਜੀ ਲਾ ਦੇਣਾ ਚੱਜ ਜਾਣ ਜਾ ਰਹੇ ਨੇਗੇ ਤੁਸੀਂ ਕਿੱਦਾਂ ਜਾਵਣ ਲੱਗੇ ਪੱਟੀ ਉਹਨਾਂ ਤੋਂ ਸੈਟਿੰਗ ਕਰਦਾ ਨਾ ਮੈਂ ਲੱਕੜਾ ਲੈਣ ਪੁੱਤਰ ਅੱਛਾ ਚਲੋ ਠੀਕ ਹੈ वापस घर जी मैं आ गया ते बाकी हुण फिरना पहले तो मेरा दिल कर रहा है चलो आ जिहड़ियां इट्टां दे निकलदियां ने गिया भी कढ लईए ते कचरा जिहड़ा कुंजी जावेगा अगे रस्ता जिहा ना गंदा लगदा हैगा चलो इही कुंज लैणे आवांगे कई चक लैणा आवांगे पहले थल्ले वाला कचरा जो इत्थे सिटणे आवांगे फिर इट्टां तोड़ के इहदे विचों कढांगे सारियां ਇਹ ਕੰਮ ਕਰਨ ਦੇ ਨਾਲ ਨਾਲ ਮੈਂ ਦੁਕਾਨ ਹੀ ਸੰਭਾਲਣੀ ਹੈਗੀ ਕਿਉਂਕਿ ਅੰਮੀ ਤੇ ਅੱਬੂ ਚਲੇ ਗਏ ਨੇਗੇ ਅੰਮੀ ਜਾਣਦੇ ਆ ਪੈਰ ਹੈਗਾ ਉਹਦੀ ਪਹਿਲਾਂ ਜੇ ਪੱਟੀ ਤੁਸੀਂ ਦੇਖਿਆ ਹੋਣਾ ਸੁਬਾਹ ਇਹ ਖਰਾਬ ਬਹੁਤ ਜ਼ਿਆਦਾ ਹੋ ਗਈ ਉਧਰੋਂ ਨਾ ਉੱਤੋਂ ਢਿੱਲੀ ਹੋ ਗਈ ਹੈਗੀ ਦੱਦ ਬਹੁਤ ਜ਼ਿਆਦਾ ਅੰਮੀ ਜਾਣਦਾ ਪੈਰ ਕਰ ਰਿਹਾ ਸੀ ਪੱਟੀ ਜਿਹੜੀ ਉਹ ਚੇਂਜ ਕਰਾਉਣ ਗਏ ਨੇਗੇ ਅਤੇ ਉਹਦੇ ਟਾਈਮ ਤੱਕ ਚਲੋ ਮੈਂ ਸਫਾਈ ਵਗੈਰਾ ਵੀ ਕਰ ਲੈਣਾ ਆ ਗਿਆ ਅਤੇ ਦੁਕਾਨ ਜਿਹੜੀ ਹੈ ਵੀ ਨਾਲ ਨਾਲ ਸੰਭਾਲੀ ਰੱਖਾਂਗਾ ਚਲੋ ਜੀ ਅਤੇ ਇੱਥੇ ਅੱਗੇ ਰੋੜੀ ਪਈ ਸੀ ਉਹ ਵੀ ਚੱਕ ਲਈ ਆ ਸਾਈਡ ਜਿਹੜੀ ਹੈਗੀ ਉਹ ਵੀ ਸਾਫ਼ ਬਸ ਹੋ ਗਈ ਇੱਥੇ ਰੋੜੇ ਵਗੈਰਾ ਵਿੱਚ ਪੈਣ ਵਿੱਚੋਂ ਅਲੱਗ ਕਰਾਂਗੇ ਅਤੇ ਫਿਰ ਜਿਹੜੀ ਥੱਲੇ ਕਚਰਾ ਵਗੈਰਾ ਹੋਇਆ ਨਾ ਉਹ ਚੱਕ ਕੇ ਇਸ ਡੇਰੀ ਸਿੱਟ ਦੇਵਾਂਗੇ ਲੇਕਿਨ ਪਹਿਲੇ ਜਿਹੜੀਆਂ ਦੀਵਾਰਾਂ ਛੋਟੀ ਛੋਟੀਆਂ ਖੜੀਆਂ ਨੇ ਨਾ ਇਹ ਗਿਰਾ ਲਈਏ ਚਲੋ ਇਹ ਵੀ ਜਿਹੜੀ ਚੀਟਾਂ ਨਿਕਲ ਜਾਣਗੀਆਂ ਇੱਕ ਜਿਹੀ ਜਗ੍ਹਾ ਬਰਾਬਰ ਹੋ ਜਾਵੇਗੀ ਹਾਂ ਦੇਖੋ ਸਭ ਚੀਟਾਂ ਨਿਕਲ ਰਹੀਆਂ ਨੇ ਥੱਲੋਂ ਅਤੇ ਮੈਂ ਕੰਮ ਨੂੰ ਲੱਗਿਆ ਹੋਇਆ ਸੀਗਾ ਉੱਧਰੋਂ ਅੰਮੀ ਅੱਬੂ ਆ ਗਏ ਨੇਗੇ ਅੰਮੀ ਜਾਣ ਨੂੰ ਅਤੇ ਮੈਂ ਜੀ ਕੰਮ ਨੂੰ ਲੱਗਿਆ ਹੋਇਆ ਸੀਗਾ ਉੱਧਰੋਂ ਅੰਮੀ ਅੱਬੂ ਵੀ ਆ ਗਏ ਨੇਗੇ ਅਤੇ ਇੱਥੇ ਅੰਕਲ ਲੱਗੇ ਨੇਗੇ ਅਮਰੂਦ ਫਰੈਸ਼ ਫਰੈਸ਼ ਲਈ ਫਿਰਦੇ ਸੀਗੇ ਮੈਂ ਕਿਹਨਾਂ ਕੋਲ ਲੈ ਲਈਏ ਅੱਧਾ ਕਿਲੋ ਤਕਰੀਬਨ 60 ਰੁਪਏ ਦਾ ਅੱਧਾ ਕਿਲੋ 120 ਰੁਪਏ ਕਿਲੋ ਕਹਿ ਰਹੇ ਨੇਗੇ ਅਤੇ ਉਮਰ ਹੀ ਆਇਆ ਖੁਦ ਉਮਰ ਤੂੰ ਹੀ ਅਮਰੂਦ ਲੈਣਾ ਹੈ ਹੈਂ ਚਲੋ ਜੀ ਸਾਡੇ ਅਮਰੂਦ ਹੋ ਗਏ ਤਿਆਰ ਇਹ ਲੱਸ ਲੈਣ ਲੈ ਆਇਓ ਸਾਰੇ ਖਾ ਅਤੇ ਉਮਰ ਕਹਿ ਰਿਹਾ ਸੀਗਾ ਮੈਨੂੰ ਲੂਣ ਲਾ ਕੇ ਦੇਈ ਕੀ ਉੱਤੇ ਲਾਉਣਾ ਉਮਰ ਲੂਣ ਤੇ ਹੋਰ ਤੇ ਕੀ ਕਹਿੰਦੇ ਲਾਣਾ ਮੈਂ ਲਾਣਾ ਲੂਣ ਅਸਲ ਤੇ ਨਾ ਬੜੇ ਦਿਨ ਹੋ ਗਏ ਨੇ ਸ਼ਰਮਾਂਦਾ ਹੋਇਆ ਜ਼ਿਆਦਾ ਗੱਲ ਕਰ ਰਹੇ ਤੂੰ ਨਹੀਂ ਤਾਂ ਅੱਗੇ ਉਹਨਾਂ ਨੂੰ ਕਹਿ ਰਿਹਾ ਸੀ ਉੱਤੇ ਨਿੰਬੂ ਹੀ ਪਾ ਦੇਣਾ ਲੂਣ ਵੀ ਲਾ ਦੇਣਾ ਹੈਗਾ ਬੇ ਜੱਕ ਹੋ ਕੇ ਅੰਕਲ ਉਹਨਾਂ ਨੇ ਕਹਿ ਰਿਹਾ ਸੀਗਾ ਅਤੇ ਠੀਕ ਹੈ ਮੈਂ ਥੋੜ੍ਹੀ ਜਗ੍ਹਾ ਹੈਗੀ ਸਾਫ਼ ਕਰ ਲੈਣਾ ਆ ਗਿਆ ਫਿਰ ਅੰਕਲ ਹੋਣਾ ਜਦੋਂ ਵਾਪਸ ਚੱਲੇ ਗਏ ਨਾ ਆਪਣੇ ਵਾਸਤੇ ਲੈ ਲਵਾਂਗਾ ਸਾਰੇ ਜਿਹੜੇ ਨੇ ਖਾ ਲੈਂਦੇ ਨੇਗੇ ਕੱਲ੍ਹ ਤੱਕ ਪੈ ਟਾਈਮ ਦਾ ਖਾਣਾ ਵੀ ਨਹੀਂ ਪਕਾਇਆ ਹੈਗਾ ਆਇਸ਼ਾ ਜਿਹੜੀ ਵਿਚਾਰੀ ਉਹ ਸਾਫ਼ ਸਫਾਈਆਂ ਨਹੀਂ ਲੱਗੀ ਫਿਰਦੀ ਹੈ ਸੁਨੈਣਾ ਉਹਨਾਂ ਨੇ ਉਹਨੀ ਸਕੂਲੋਂ ਛੁੱਟੀ ਹੋਈ ਹੈਗੀ ਅਤੇ ਇਸ ਜਗ੍ਹਾ ਸਾਰਾ ਜਿਹਾ ਰੋੜੀ ਵਾਲਾ ਕਚਰਾ ਸੀਗਾ ਚੱਕ ਕੇ ਇਸ ਡੇਰੀ ਸੀਟ 'ਤੇ ਹੈਗਾ ਇੱਟਾਂ ਵਗੈਰਾ ਇੱਥੋਂ ਕੱਢੀਆਂ ਨੇਗੇ ਕੁਛ ਬਾਕੀ ਹੁਣ ਫਿਰ ਦੀਵਾਰ ਤਾਂ ਟੁੱਟਾ ਹੀ ਹੈਗਾ ਇਹਨੂੰ ਹੀ ਤੋੜ ਲੈਂਦੇ ਆਗੇ ਅੱਛੇ ਇੱਟਾਂ ਦੇਖੋ ਸਾਬਤ ਨਿਕਲਣਗੇ
ਤੇ ਵਾਲੀ ਜਗ੍ਹਾ ਜਿਹੜੀ ਸਾਰੀ ਅੱਛੀ ਤਰ੍ਹਾਂ ਸਾਫ਼ ਹੋ ਗਈ ਹੈਗੀ ਬਾਕੀ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਹੁਣ ਜੇ ਇੱਟਾਂ ਖਿਲ ਰਹੀਆਂ ਪਈਆਂ ਬਸ ਗੁੰਜ ਰਿਹਾ ਦੇਖੋ ਹੁਣ ਸਾਬਤ ਇੱਟਾਂ ਕਿਤਨੀਆਂ ਹੁਣ ਨਿਕਲ ਗਈਆਂ ਨੇਗੀਆਂ ਜਿਹੜੀ ਇਹ ਦੀਵਾਰ ਤੋੜੀਆਂ ਦੇ ਚੋਂ ਇਹ ਥੱਲੋਂ ਉਤਾਂ ਉਤਾਂ ਨੂੰ ਕੋਈ ਦਿੰਦੇ ਹਾਂ ਅਤੇ ਇੱਟਾਂ ਜਾਂ ਥੂਤਾਂ ਉਤਾਂ ਨੂੰ ਕੋਈਤੀਆਂ ਨੇਗੀਆਂ ਬਾਕੀ ਜਿਹੜੀ ਇਹ ਜਗ੍ਹਾ ਸੀ ਨਾ ਉੱਚੀ ਜੀ ਇਹਦੇ ਥੱਲੇ ਰੋੜੇ ਆਉਣਗੇ ਉਹ ਵੀ ਕੱਢ ਲੈਣੇ ਗੇ ਹੁਣ ਕੁਛ ਟਾਈਮ ਤਾਂ ਇਹਨਾਂ ਨੂੰ ਮਗਰਾਨਾ ਆ ਗਿਆ ਇਸ ਜਗ੍ਹਾ ਤੋਂ ਉੱਤੇ ਨਾ ਦੁਰਮਣ ਮਾਰਿਆ ਨਾ ਫਿਰ ਥੱਲੇ ਟੁੱਟ ਕੇ ਗਿਰ ਜਾਵੇਗਾ ਦੁਰਮਣ ਪਿਆ ਛੱਤ 'ਤੇ ਬਾਅਦ ਚੱਕਣੇ ਪਹਿਲੇ ਅਸਮਾਨ ਚੱਕ ਕੇ ਅੰਦਰ ਲੈ ਚਲੀ ਕੁਛ ਟਾਈਮ ਸਾਹ ਕੱਢ ਲੈਣਾ ਉਸ ਤੋਂ ਬਾਅਦ ਫਿਰ ਕਰਾਂਗੇ ਕੰਮ ਬਾਕੀ ਦਾ ਮੈਂ ਦੋ ਕੇ ਇੱਥੇ ਦੁਕਾਨ 'ਤੇ ਮੈਂ ਆ ਗਿਆ ਮਾਸ਼ਾਅੱਲਾ ਠੰਡੀ ਠੰਡੀ ਹਵਾ ਗੁੱਲੀ ਹੋਈ ਆਈ ਅੱਗੇ ਦਿਲ ਨੂੰ ਘਬਰਾਹਟ ਜਿਹੀ ਬਣੀ ਖੋਤੀ ਹੈ ਪਸੀਨਾ ਆ ਰਿਹਾ ਹੈਗਾ ਲੇਕਿਨ ਯਕੀਨਨ ਜਿਵੇਂ ਹੀ ਉੱਥੇ ਜਾ ਕੇ ਸਹੀ ਨੇ ਖੜਾ ਮੈਂ ਠੰਡੀ ਠਾਰ ਹਵਾ ਲੱਗੀ ਹੈਗੀ ਯਕੀਨ ਕਰ ਜੋ ਮੈਂ ਆਰਾਮ ਆ ਗਿਆ ਹੈਗਾ ਅਤੇ ਅਸਨੈਨ ਜਿਹੜਾ ਹੈਗਾ ਸਾਡਾ ਛੋਟਾ ਦੁਕਾਨਦਾਰ ਇਹ ਹੀ ਅੱਜ ਦੁਕਾਨਦਾਰੀ ਕਰਦਾ ਰਿਹਾ ਹੈਗਾ ਮੈਂ ਉੱਥੇ ਬਾਹਰ ਸੀਗਾ ਜ਼ਿਆਦਾ ਬੱਚਿਆਂ ਦਾ ਰਸ਼ ਪਿਆ ਨਾ ਸਕੂਲੋਂ ਛੁੱਟੀ ਹੋਈ ਉਦੋਂ ਫਿਰ ਆ ਕੇ ਮੈਨੂੰ ਦੁਕਾਨ ਮੈਨੇਜ ਕਰਨੀ ਪਈ ਹੈਗੀ ਅਤੇ ਉਦੋਂ ਰਾਤ ਮੈਂ ਮਿਹਨਤ ਬਹੁਤ ਜ਼ਿਆਦਾ ਕੀਤੀ ਸੀ ਦੂਸਰਾ ਤੀਸਰਾ ਦਿਨ ਵੇਖ ਰਹੇ ਹੋ ਲੇਕਿਨ ਨਾ ਹੈ ਕਿ ਇਹਨਾਂ ਜਿਤਨੀ ਜ਼ਿਆਦਾ ਮਿਹਨਤ ਕਰਨਾ ਉਹਦੇ ਹਿਸਾਬ ਨਾਲ ਮੈਨੂੰ ਵਿਊ ਨਹੀਂ ਲੱਭਦੇ ਤੁਹਾਨੂੰ ਹੀ ਪਤਾ ਹੈਗਾ ਲੇਕਿਨ ਤੁਸੀਂ ਕੋਸ਼ਿਸ਼ ਕੀਤੀ ਕਰੋ ਵੀਡੀਓ ਨੂੰ ਪਹਿਲੇ ਲਾਈਕ ਵੀ ਕਰਤਾ ਕਰੋ ਹੋ ਸਕੇ ਤਾਂ ਅੱਗੇ ਆਪਣੇ ਵਟਸਐਪ ਫੇਸਬੁੱਕ ਜਿਹੜਾ ਵੀ ਹੋਇਆ ਨਾ ਐਪ 'ਤੇ ਸ਼ੇਅਰ ਕਰਤਾ ਕਰੋ ਵੀਡੀਓ ਨੂੰ ਅੱਗੇ ਜਿਹੜੇ ਵੀ ਕੋਈ ਫਰੈਂਡ ਵਗੈਰਾ ਨੇ ਤੁਹਾਡੇ ਅਤੇ ਉਸ ਤੋਂ ਹਟ ਕੇ ਯਕੀਨਨ ਡੇਲੀ ਜਿਹੜੇ ਮੈਨੂੰ ਵੀਵਰ ਦੇਖਦੇ ਨੇ ਉਹਨਾਂ 'ਚੋਂ ਤਕਰੀਬਨ 50% ਨੂੰ ਹੀ ਘੱਟ ਨੇ ਕਿ ਜਿਹਨਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਬਾਕੀਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਤੁਸੀਂ ਸਬਸਕ੍ਰਾਈਬ ਵੀ ਕਰ ਲਓ ਯਕੀਨਨ ਮੈਨੂੰ ਜਿਹੜਾ ਵੀ ਮੈਂ ਕੋਈ ਕੰਮ ਕਰਨਾ ਮੈਨੂੰ ਚੋਟ ਕੋਈ ਨਾ ਕੋਈ ਲੱਗ ਜਾਂਦੀ ਹੁਣ ਉਹਨਾਂ ਨੂੰ ਦੱਸਿਆ ਨਹੀਂ ਸੀਗਾ ਮੈਨੂੰ ਨਾ ਇੱਥੇ ਲੱਤ ਦੇ ਉੱਤੇ ਕਈ ਬੜੀ ਬੈੜੀ ਵੱਜੀ ਹੈਗੀ ਉਹਦੇ ਸਿੱਟ ਰਿਹਾ ਸੀਗਾ ਅਤੇ ਕੱਲ੍ਹ ਮੈਨੂੰ ਚੋਟ ਲੱਗੀ ਹੈਗੀ ਆਹ ਦੇਖੋ ਇੱਥੇ ਨਾ ਇੱਟ ਵੱਜੀ ਸੀਗੀ ਅਤੇ ਉਹ ਖੂਨ ਜਿਹੜਾ ਸਾਰਾ ਵਿੱਚੋਂ ਰੁੱਚ ਕੇ ਤੋਂ ਮਾਸ ਦੇ ਵਿੱਚ ਡਲਕਾ ਜਿਹਾ ਬਣ ਗਿਆ ਇੱਕ ਤਰ੍ਹਾਂ ਦਾ ਛਾਲਾ ਬਣਿਆ ਖੜਾ ਹੈਗਾ ਹਾਂ ਦੇਖੋ ਕਿਤਨੀ ਜਗ੍ਹਾ 'ਤੇ ਨਾ ਇੱਥੇ ਵੱਜੀ ਹੈਗੀ ਇੱਟ ਅਤੇ ਉਸ ਤੋਂ ਬਾਅਦ ਸਾਰਾ ਇਹ ਨਾ ਛਾਲਾ ਜਿਹਾ ਇੱਥੇ ਬਣ ਗਿਆ ਕੱਲ੍ਹ ਤਾਂ ਥੋੜ੍ਹਾ ਜਿਹਾ ਖੂਨ ਸੀਗਾ ਹੁਣ ਸਾਰਾ ਫੁੱਲਦਾ ਜਾਂਦਾ ਹੈਗਾ ਕਿਉਂਕਿ ਕੰਮ ਵਗੈਰਾ ਕਰਦਾ ਰਿਹਾ ਨੂੰ ਉੱਤੋਂ ਮਾਂਡੇ ਨੂੰ ਪੈਂਦੀ ਰਹੀ ਹੈਗੀ ਲੇਕਿਨ ਇੱਟਾਂ ਸਿੱਟਣ ਤੋਂ ਫਿਰ ਵੀ ਮੈਨੂੰ ਖੋਤਾ ਆ ਗਿਆ ਅਤੇ ਉੱਧਰੋਂ ਅੰਮੀ ਜਾਨ ਜਿਹੜੀਆਂ ਨੇ ਪੱਟੀ ਲਵਾ ਕੇ ਵੀ ਆ ਗਈਆਂ ਆਣਗੀਆਂ ਅਤੇ ਜੁੱਤੀ ਵੀ ਮਾਸ਼ਾਅੱਲਾ ਨਵੀਂ ਆ ਲੈ ਆਈਆਂ ਨੇਗੀਆਂ ਗਰਮ ਜੁੱਤੀ ਅੰਮੀ ਜਾਨ ਕਿਤਨੇ ਮਿਲੀ 400 ਰੁਪਏ ਦੀ ਮਿਲੀ ਜੁੱਤੀ ਤਾਂ ਮੇਰੀ ਵੀ ਕੰਮ ਕਰਦਿਆਂ ਕਰਦਿਆਂ ਟੁੱਟ ਗਈ ਸਾਈਡ ਤੋਂ ਸਾਰੀ ਉਖੜੀ ਖੜੀ ਹੈਗੀ ਲੇਕਿਨ ਕੋਈ ਨੀ ਫਿਰ ਲੈਣੇ ਹੈਗੇ ਇੱਕ ਮੈਂ ਕੰਮ 'ਚ ਇਹ ਜੁੱਤੀ ਇਸਤੇਮਾਲ ਕਰਨਾ ਸਾਰੀ ਥੱਲੋਂ ਨਾ ਟੁੱਟੀ ਖਾਦੀ ਇਹ ਆਪਾਂ ਆਇਸ਼ਾ ਅਤੇ ਅੰਮੀ ਜਾਨ ਤੁਹਾਡੀ ਅਤੇ ਅੱਬੂ ਜਾਨ ਨੂੰ ਤਾਂ ਮੈਂ ਫਿਰ ਇਨਸ਼ਾਅੱਲਾ ਤਾਂ ਲਵਾਂਗੇ ਸਲੈਨ ਉਹਨਾਂ ਨੂੰ ਤਾਂ ਲੈ ਕੇ ਦੇਤੀ ਹਨ ਗਰਮ ਹਾਂ ਚਲੋ ਠੀਕ ਹੈ ਨਾ ਇੱਕ ਤਾਂ ਪੱਟੀ ਜਿਹੜੀ ਖੁੱਲਦੀ ਨਹੀਂ ਹੈ ਪੱਟੀ ਸਾਰੀ ਮੈਲੀ ਹੋ ਜਾਂਦੀ ਖੁੱਲ ਜਾਂਦੀ ਗੱਟਾ ਮਿੱਟੀ ਲੱਗਦਾ ਰਹਿੰਦਾ ਤੁਹਾਨੂੰ ਪਤਾ ਘਰ ਦੇ ਬਾਹਰ ਹਾਲੇ ਤਾਂ ਕਚਰਾ ਵਗੈਰਾ ਫੈਲਿਆ ਹੋਇਆ ਅੱਲਾ ਦਾ ਸ਼ੁਕਰ ਹੈਗਾ ਇੱਥੇ ਸਹਿਣ 'ਚ ਨਹੀਂ ਹੈਗਾ ਜਿਵੇਂ ਅੱਗੇ ਸਹਿਣ 'ਚ ਹੁੰਦਾ ਸੀ ਨਹੀਂ ਤਾਂ ਯਕੀਨ ਕਰ ਜੋ ਤੇਰੀ ਖਾਲਾ ਦਾ ਆਪਾਂ ਸ਼ੁਕਰੀਆ ਅਦਾ ਕਰੀ ਜਿਹਨੇ ਸਾਰੀ ਮਾਸ਼ਾਅੱਲਾ ਸਫਾਈ ਕਰਕੇ ਦਿੱਤੀ ਉਹਨਾਂ ਜਿਤਨਾ ਵੀ ਸ਼ੁਕਰੀਆ ਅੱਲਾ ਪਾਕ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ ਕਿ ਉਹਨਾਂ ਨੇ ਮੁਸਕਰਾਉਂਦੇ ਤੇ ਮੁਸਕਰਾਉਂਦੇ ਰੱਖੇ ਤੇ ਅੱਲਾ ਪਾਕ ਉਹਨੀ ਸਾਰੀਆਂ ਪਰੇਸ਼ਾਨੀਆਂ ਦੂਰ ਕਰੇ ਕਿਉਂਕਿ ਉਸ ਆਪਣੀ ਪਰੇਸ਼ਾਨੀ ਦੂਰ ਕੀਤੀ ਅੱਲਾ ਪਾਕ ਉਹਨੀ ਪਰੇਸ਼ਾਨੀ ਹਾਂ ਇਸ ਟਾਈਮ ਹੀ ਉਹ ਪਰੇਸ਼ਾਨੀ 'ਚ ਨਹੀਂ ਹੈਗਾ ਬਸ ਹੀ ਉਹਨਾਂ ਵਾਸਤੇ ਦੁਆ ਕਰਦੇ ਰਹਿਣਾ ਹੈਗਾ ਅੱਲਾ ਪਾਕ ਉਹਨਾਂ ਨੂੰ ਹਮੇਸ਼ਾ ਖੁਸ਼ ਆਬਾਦ ਅਸਦਾ ਮੁਸਕਰਾਉਂਦਾ ਰੱਖੇ ਤੇ ਤਮਾਮ ਪਰੇਸ਼ਾਨੀਆਂ ਤੋਂ ਦੂਰ ਰੱਖੇ ਅਤੇ ਉਹਦੇ ਨਾਲ ਸਨੈਣ ਉਹਦਾ ਟਿਊਸ਼ਨ ਦਾ ਟਾਈਮ ਹੋ ਗਿਆ ਆਪੂ ਜਾਣ ਇਹਨਾਂ ਨੂੰ ਟਿਊਸ਼ਨ ਛੱਡਣ ਜਾਵਣ ਲੱਗੇ ਨੇ ਗੇ ਤੁਹਾਨੂੰ ਪਤਾ ਹੈਗਾ ਮੈਲ ਬਹਿਣ ਆ ਗਿਆ ਇੱਥੇ ਦੁਕਾਨ ਦੇ ਵਿੱਚ ਯਕੀਨਨ ਥਕਾਵਟ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਲੇਕਿਨ ਬਾਹਰ ਵੀ ਠੰਡੀ ਹਵਾ ਚੱਲੀ ਹੋਈ ਹੈਗੀ ਹੁਣ ਤਾਂ ਸਰਦੀ ਲੱਗਦੀ ਪਈ ਅੱਗੇ ਪਸੀਨਾ ਲੱਥਾ ਖੋੜਾ ਆ ਗਿਆ ਮਾਸ਼ਾਅੱਲਾ ਘਰ ਜਿਹੜਾ ਹੈਗਾ ਸਾਫ਼ ਸੁਥਰਾ ਹੋ ਗਿਆ ਹੈਗਾ ਤੁਹਾਨੂੰ ਪਤਾ ਹੀ ਹੈ ਯਕੀਨਨ ਮੈਂ ਇਹਦੋਂ ਦੇਖਣਾ ਨਾ ਅੱਲਾ ਪਾਕ ਦਾ ਸ਼ੁਕਰ ਅਦਾ ਕਰਨਾ ਗਿਆ ਕਿ ਮਾਸ਼ਾਅੱਲਾ ਇੰਨਾ ਪਿਆਰਾ ਘਰ ਬਣ ਗਿਆ ਹੈਗਾ ਅੱਗੇ ਇੱਥੇ ਉੱਚੀ ਨੀਵੀਂ ਜੀ ਜਗ੍ਹਾ ਆਉਂਦੀ ਉਹ ਤਾਂ ਹੇਠਾਂ ਨਹੀਂ ਆਉਂਦੀ ਹੈਗੀ ਅਤੇ ਉਹ ਸਾਰੀ ਜਿਹੜੀ ਹੈਗੀ ਮਾਸ਼ਾਅੱਲਾ ਹੁਣ ਠੀਕ ਹੋ ਗਈ ਹੋਈ ਹੈਗੀ ਫਰੈਸ਼ ਲੱਗ ਗਿਆ ਬਸ ਉਹ ਰਹਿ ਗਿਆ ਉਹ ਵੀ ਇਨਸ਼ਾਅੱਲਾ ਤਾਲਾ ਹਾਂ ਕੀ ਲੈਣਾ ਅੱਗੇ ਵੀ ਇੱਕ ਵਾਰੀ ਮੈਂ ਆਪਣੇ ਭੈਣ ਭਾਈਆਂ ਪੁੱਛਿਆ ਆ ਗਿਆ ਲੇਕਿਨ ਮੈਨੂੰ ਸਮਝ ਲਓ ਅੱਛਾ ਰਿਸਪੋਂਸ ਨਹੀਂ ਮਿਲਿਆ ਇੱਕ ਦੋ ਹੀ ਕਮੈਂਟ ਆਏ ਸੀਗੇ ਲੇਕਿਨ ਫਿਰ ਵੀ ਮੈਂ ਤੁਹਾਡੇ ਕੋਲ ਮਸ਼ਵਰਾ ਲੈਣਾ ਚਾਹੁੰਦਾ ਗਿਆ ਕਿ ਇੱਥੇ ਫਰੰਟ ਸਾਈਡ 'ਤੇ ਨਾ ਕਿਹੜੀ ਜਗ੍ਹਾ 'ਤੇ ਅਸੀਂ ਜਿਹੜਾ ਨਾ ਪੌਦੇ ਵਗੈਰਾ ਰੱਖੀਏ ਜ਼ਿਆਦਾ ਤਾਂ ਗਮਲਿਆਂ 'ਚ ਹੀ ਹੋਵੇਗਾ ਬਾਕੀ ਘਾਸ ਵਗੈਰਾ ਵੀ ਲਾਉਣਾ ਹੈਗਾ
कोई गार्डन दी ना अच्छी जी इत्थे लोकेशन दसो, इस साइड ते लाइए जिथे कचरा वगैरह पिया, या इधर इधर हुण वैसे तो तुहानू पता है कि शॉप वगैरह आ जानी। तो एक मेरे भाई का कमेंट आया सी उस वीडियो के थले जी, मैं समझ लीजिए मशवरा तुहाडे को लिया सी ना, वो कहिंदे सी तुसीं शॉप के नाल ही रख लो गमले वगैरह, अगर इत्थे रखिए ना तो फिर यह जी साडी शॉप है इन्हें अगों आ जाना है मसला, इधर फिर अगर दरवाज़ा वगैरह यह है कि जी यह जगह है ना विचला एरिया इतने रखी सकते हैं गे, फिर इन्हें मोटरसाइकिल लगना वगैरह है कोई नुकसान ना हो, पौधे वगैरह टुट ना जावन, कोई वेखने जगह अभी आप ही दसना है, अगे भी जगह थोड़ी जी बच जानी उत्थे भी होनी हैगी है भी पई है, लेकिन अभी दसना है कि जगह पर लाए जावन फिर पौधे इंशाल्लाह ताला आन करीब इन्हें जिमें पुराई पूरी हुई उस तू बाद इन्हें कोई ना कोई जगह बनाने आगे, क्योंकि मैंने शौक बहुत ज़्यादा कोई ना कोई चीज़ जी ना रखन का, यह भी एक रखनी चीज़ होंगी जो शौक ना कोई चीज़ पालते ने ना पौधे यकीन कर जो एवं शौक ना अगे, हालांकि उदो यूट्यूब ही नहीं सीगा तो अबू जान जड़े ने गए उत्थे अपनी शॉप ते ही ना गमलों च लैके प्यारे प्यारे फ्लावर वगैरह रखते होंगे सके, तो घर भी पिछली साइड से असी बहुत प्यारा गार्डन ज बनाया उस जिंद सब्जियां कटते सी प्यारियां प्यारियां, मेरे पिछले विलाग जाके देख लो ना डेढ़ एक साल पहले दे, ते जिथे हुण साडा घर बने हुआ ये पिछली सारी जगह जी खाली होंगी है, तो इतने अं सारिया जड़िया चीज़ा कड़ते होंगे सी, लेकिन जो मैं यूट्यूब पर आया ना उदो सिर्फ मैं धनिया वगैरह ही उत्थे पिछे बीजे हुआ, बाकी पौधे वगैरह उदो नहीं आन गए, लेकिन तकरीबन उदो मेरी उम्र पाँच एक साल होनी जो ना अबू जान इतने चीज़ा रखते होंगे सी इस तरह लिया के ना शौक न, लेकिन इंशाल्लाह ताला दिल हैगा कि उस तरह ही ना हूँ ही बहुत प्यारा जहा गार्डन बनाऊंगे, उदो बड़े व्डे व्डे पौधे हो जाते हैं क्योंकि उदो आयशा तो सिर्फ मैं ही होंगे सके, तो बाकी जड़े ने हाले तक हसनैन और जड़े ने छोटे छोटे उदो आते हैं, तो जिमें ही व्डे हुए ने गए जो पौधा वगैरह आबू जान लै आते तोड़ देंगे आन गए हसनैन और नूर जी हैगी तोड़ देती होती हैगी फड़क उतो टहनी मरोड़ दी है, वो फिर आबू जान ने लियाने छड़ते पौधे उस बाद समझ लो, लेकिन इंशाल्लाह ताला अपना शौक जरा लाजमी पूरा करा कि ना घर के पौधे लाजमी लावे, तो उधरों वीडियो जी है बाद में अपलोड भी करनी कोशिश कराँगा कि मैं दूसरा विलाग बना लव, नहीं तो यकीन मैं सोच रहा है कुछ लाइव वगैरह भी ना रात को आया करा, लेकिन हाले तक आबू जान डिस्कस करनी हैगी कि जगह जी चूज करी, क्योंकि हाले तक घर कि वी आई पी बैठन जगह नहीं, लाइव आना है फिर किसी ना बंदा सैटअप वगैरह को बनया हो जिते सुकून ना बह के या लाइव चला सके, लेकिन है ना हथे मोबाइल फड़ फड़ के हाथ दर्द होने लग जाते हाले तक ट्राईपोड वगैरह, लेकिन फिर इंशाल्लाह ताला देखांगे हाले तक कितने जल्दी नहीं मैं आना महीना कर लो महीना मैं लग सकता है ट्राईपोड वगैरह लवेंगे ना सैलरी चू, तो फिर ट्राईपोड से फोन लाता बैक साइड जोड़ा है मेरा छोटा रूम उनकी बैक साइड से फ्लैक्सा वगैरह या जिमें वाल शीट होंगी वो जी कोई चीज़ लावे कि बैक साइड जी बहुत प्यारी लगे, इंशाल्लाह ताला वेखने आना वो अगे की गल हैगी, बाकी ठीक है बाद मैं कोशिश करा अगर मेरे को वीडियो बन गई तो बनावगा, नहीं तो यह हाली पहले अपलोड लाजमी करा, ठीक है यह हाला अपना विलाग हों खत्म दानू अच्छा लगे लाजमी साढ़े चैनल सबसक्राइब करके जाना, वीडियो लाइक कर लेना कि दोस्तों रिश्तेदार शेयर भी कर लेना, ओके थैंक्स फॉर वॉचिंग अल्लाह हाफिज़, तो सबसक्राइब प्लीज़ लाजमी करके जाना सी।